सरप्राइज तेरा सरप्राइज हां ओ किथे तेरा सरप्राइज है ओ भी ले आंदा ओ भी ले आंदा। शाम हो चुकी है जी माशाल्लाह, सूरज बिल्कुल एंड ते पहुंच चुका है। बिस्मिल्लाहिर्रहमानिर्रहीम, अस्सलामु अलैकुम जी, की हाल ने सारयां दे। अलहमदुल्ला जी, सुबह सुबह जरा खेतां च नजर आ रहा हां, और सुबह सुबह असीं आए हां जी पट्ठे वड्डन, और नाल तीन जने पट्ठे वड्डन आया, एक दो भी नहीं। बेगम साहिबा ने शुरुआत की है, हां क्योंकि ना बारिश हुई हुई है ते तिलकण बनी हुई आ, बदल ते अज भी कोई माड़े मोटे बने हुए, लेकिन बारिश हल नहीं है, वैसे ही नजर आ रहे ने। और पट्ठे अज असीं नवें क्यारे नूं हाथ लाया, बारिश वगैरह हुई है। ओ ईशा, मैं तां कभी तितर उड़ के गया, चिड़िया उड़ के गई है, कदम की आवाज बड़ी आई है। सामने साडा घर खड़ा होया आला, और यह है जी पिंड साडा। अज असी थोड़ा जहा नज़दीक है सर पिंड वाली साइड से, जरा कहने फिरते हैं शाम हो चुकी है जी माशाल्लाह, सूरज बिल्कुल एंड ते पहुंच चुका है। मैं आज बड़े सफर ते गया होया सी, काफी लंबा सफर तय करके आ गया, और मैनू ना बिल्कुल शाम हो चुकी है। और बेगम साहिबा पट्ठे वगैरह तुहानू पता है सुबह ही जिहड़ा गल वड वुड लए सी, और बेगम साहिबा ने कोई अद्धे मेरे ख्याल सुबह कुतर के पाते, अद्धे जिहड़े हुण कुतरे ने। मां चो लईए, खान पीन का बंदोबस्त हो गया? हो गया जी, टाइम ना, क्या बात। अच्छा इना सही सही इना चलो सही हो गया। बेगम साहब कह रहे जी इतने हमसाया जेड़ा है ना देगा पकाइया, जिन्हों के पट्ठे वढ़ के लै आने, पट्ठे तो मुल ले देने, वैसे तुम दसते पे कि उन्होंने देगा वगैरह कीतिया ने, ते ओ जड़ा ना चावल वगैरह। हाँ जी हाँ जी हाँ जी, चलो सानू आज ये इनका मतलब है जड़ा है ना पकान खाने की कोई जरूरत नहीं, क्योंकि मैं लेट हो गया सी थोड़ा जहा, मैं गया होया सी काफ़ी काम, लेकिन ये समझ लो कि ना कोई जरूरी काम आ, लेकिन ये सरप्राइज है। इंशाल्लाह इंशाल्लाह आवन वाले कुछ अच्छे दिनों दे विच जिहड़ा कि तुहानू दस देवांगे, जदों वेखांगे कि हुण सानू दस देना चाहीदा, तो इंशाल्लाह सारा कुछ तुहाडे नाल शेयर करांगे, लेकिन एक सरप्राइज बहुत जरूरी काम गया। अच्छा मेरा सरप्राइज, तेरा सरप्राइज, हां ओ किथे तेरा सरप्राइज है, ओ भी लै आंदा ओ भी लै आंदा। बेगम साहिबा दी आई सी जी ईदी, बेगम साहिबा नूं दस बैठे हां ते बेगम साहिबा नूं हजम ही नहीं हो रही सी, सुबह दा इन्ने जड़न तंग कीता सी, ओ तेरी ईदी भी लै आंदी आ ठीक है, ते बाकी शॉपिंग वगैरह करनी होवे जो कुछ लेना है फिर वो जड़ा करना बाद में डिसाइड करांगे। ठीक हो गया, मोटू पतलू लगता है टमाटर खा रहे ने माशाल्लाह। हेलो टमाटर खा रहे हो, बड़ा गुस्से हो रहे ने। और एक तोते दा हो गया जी साढ़े खुड्डियां दे विच इजाफा, एक तोता ना सानू अमसाए दे गया सी रात नू, ते उन्हां दा पिया होया लै गए ने पिंजरा, पिया ले पिंजरा, पिंजरे दे विच सानू तोता एक दे गया सी सबज कलर दा, जिहड़ा ऐ मेरे ख्याल यो बाहर बैठा है ऐ या पता नहीं कोई होर, सारे सावे रंग दे नाल दे गया सी, उन्हां किधरे लै आंदा जोड़ा, ते उन्हां दा एक तोता उड़ गया साडे तरह, एक तोता बाकी बाज गया, तो कह रहा सी सारी रात सानू तंग करदा सी, ते तुसीं जिहड़ा गन्ना लै लो, सानू जिहड़ा गन्ना तोता ही दे गए, ते पिंजरा भी नाल दे गए, हट के पिंजरा कोई नहीं लै गए, ते अगर भाजी विलाग देख रहे हो तो पिंजरा आके तुसीं अपना लै जाओ, तोता बाकी तुहाडा मन है ते साडे को जदों दिल करे लै लवे। हाँ बई असी तो बिल्कुल ठीक हो जा भी, साढ़े बच्चे जड़े है ना सू बहुत तंग करते हैं, बहुत तंग करते हैं। बेगम साहब कह रही हाँ ओ मैं दसदा पाया कि असी जी बेगम साहब का चूल्हा तुम दसना सी, नाले कामयाब बड़ा जबरदस्त हो गया, बच्चों ने जो सारा गंद मारता तुम दिखावा, इन्हों के काम ने लैबा के काम ने, जी बैठी हुई है
ਬੇਗਮ ਸਾਹਿਬਾ ਕੀ ਸਫਾਈਆਂ ਕਰਿਆ ਦੇ ਕਮਰਾ ਜੁੜਿਆ ਪਿਆ ਕਮਰਾ ਜੁੜਿਆ ਪਿਆ ਇਹ ਹਕੀਮ ਕਿਹੜਾ ਬਣਿਆ ਸੀ ਦਵਾਈਆਂ ਬਣਾ ਕੇ ਬੈਠਾ ਹੋਇਆ ਦੇਖੋ ਨਾ ਕੰਮ ਚੈੱਕ ਕਰੋ ਇਹਨਾਂ ਦੇ ਤੁਸੀਂ ਇੰਨੀ ਜ਼ਿਆਦਾ ਮੱਟੀ ਲਿਆ ਕੇ ਤੇ ਸਾਰਾ ਕਚਰਾ ਬੇਗਮ ਸਾਹਿਬਾ ਨੂੰ ਹੁਜਣਾ ਪੈ ਰਿਹਾ ਔਰ ਦੂਸਰਾ ਮੈਂ ਤੁਹਾਨੂੰ ਕਹਿ ਰਿਹਾ ਸੀ ਕਿ ਕਿਸੇ ਤਰੀਕੇ ਇਹ ਟੋਕਾ ਜਿਹੜਾ ਹੈਗਾ ਨਾ ਹੁਣ ਇੱਥੋਂ ਨਾ ਚੱਕ ਕੇ ਕਿ ਰੋੜਦੇ ਰੱਖਣਾ ਪੈਣਾ ਕਿਉਂਕਿ ਜਦੋਂ ਪੱਠੇ ਕੁਤਰੀ ਦੇ ਹੈਗੇ ਨਾ ਇਹ ਦੇਖੋ ਸਾਰਾ ਗੰਦ ਜਿਹੜਾ ਹੈਗਾ ਨਾ ਇਸ ਸਾਈਡ 'ਤੇ ਜਾਂਦਾ ਉਹ ਬੇਗਮ ਸਾਹਿਬਾ ਹੁਣ ਤਾਂ ਹੋ ਜਲਿਆ ਸਾਰਾ ਕਿਚਨ ਜਿਹੜਾ ਹੈਗਾ ਨਾ ਖਰਾਬ ਹੋ ਜਾਂਦਾ ਟੋਕੇ ਇਹਦੀ ਕੋਈ ਲੋਕੇਸ਼ਨ ਵਗੈਰਾ ਨਾ ਚੇਂਜ ਕਰਦੇ ਹਾਂ ਆਪਾਂ ਇਸ ਨੁੱਕਰ 'ਤੇ ਰੱਖ ਲਈਆ ਅਗਰ ਇਹ ਆਲਾ ਪੌਦਾ ਨਾ ਹੁੰਦਾ ਤਾਂ ਇੱਥੇ ਤਾਂ ਫਿਰ ਟੈਨਸ਼ਨ ਕੋਈ ਨਹੀਂ ਸੀ ਇਸ ਜਗ੍ਹਾ 'ਤੇ ਖੜਾ ਰਵਿਆ ਫੁੱਲ ਮਾਸ਼ਾਅੱਲਾ ਅੱਜ ਕਾਫੀ ਬਿਹਤਰ ਲੱਗ ਰਹੇ ਨੇ ਕੱਲ੍ਹ ਨਾਲ ਕਿਉਂਕਿ ਉੱਧਰ ਨਾ ਪਾਣੀ ਵਗੈਰਾ ਨਹੀਂ ਦਿੰਦੇ ਸੀ ਇੱਥੇ ਤੁਹਾਨੂੰ ਰੋਜ਼ ਪਾਣੀ ਵਗੈਰਾ ਵੀ ਆਉਂਦਾ ਔਰ ਮਾਸ਼ਾਅੱਲਾ ਚੈੱਕ ਕਰੋ ਅੱਜ ਕਿੰਨੇ ਜ਼ਿਆਦਾ ਫੁੱਲ ਖਿਲੇ ਹੋਏ ਨੇ ਮਾਸ਼ਾਅੱਲਾ ਮੇਰੇ ਫੇਵਰੇਟ ਗੁਲਾਬ ਨੇ ਹਾਲੇ ਔਰ ਇੱਕ ਅੱਧਰ ਹੀ ਖਿਲਿਆ ਹੋਇਆ ਬੇਗਮ ਸਾਹਿਬਾ ਕਹਿ ਰਹੀ ਅਬਦੁਲ ਹਾਦੀ ਤੇਰੇ ਮੂੰਹ ਨੂੰ ਵੇਖਦਾ ਫਿਰਦਾ ਹੈ ਤੇ ਤੂੰ ਜਿਹੜਾ ਹੈਗਾ ਨਾ ਬੁਲਾ ਹੀ ਨਹੀਂ ਰਿਹਾ ਅਬਦੁਲ ਹਾਦੀ ਨੂੰ ਅਬਦੁਲ ਹਾਦੀ ਕੀ ਗੱਲ ਹੈ ਗੁੱਸੇ ਹੋ ਗਿਆ ਹੁਣ ਚੱਲ ਆ ਜਾ ਪਾਪਾ ਲੈ ਆ ਜਾ ਪਾਪਾ ਲੈ ਅੱਜ ਘਰ ਦੇ ਵਿੱਚ ਤਾਂ ਹੁੰਦਾ ਨਾ ਮੈਂ ਅਤੇ ਅੱਜ ਕਮਾਂਦ ਵੱਢ ਕੇ ਲਿਆਉਣਾ ਸੀ ਗੰਨੇ ਵੱਢ ਕੇ ਲਿਆਉਣਾ ਸੀ ਲੇਕਿਨ ਨਾ ਚਲੋ ਇਨਸ਼ਾਅੱਲਾ ਸੁਬਹ ਇਨਸ਼ਾਅੱਲਾ ਜ਼ਰੂਰ ਫਸਟ ਟਾਈਮ ਜਿਹੜਾ ਹੈਗਾ ਨਾ ਪੱਠੇ ਵੱਢ ਕੇ ਅਤੇ ਫਿਰ ਨਾ ਕਮਾਂਦ ਵੱਢ ਲਿਆਵਾਂ ਮਾਂ ਦੇ ਗੰਨੇ ਚੁੱਪੜੇ ਨੇ ਅੱਜ ਮੱਠਾ ਮੱਠਾ ਹੈ ਕੀ ਚੱਕਰ ਹੈ ਖੇਡਦਾ ਰਿਹਾ ਹੁਣ ਚੁੱਪ ਖਮੋਸ਼ ਹੋ ਗਿਆ ਲੈਬਾ ਨੇ ਅੱਜ ਫਿਰ ਕੱਪੜੇ ਸਰਦੀਆਂ ਲਈ ਪਾਏ ਹੋਏ ਨੇ ਅਤੇ ਲੇਕਿਨ ਇਹਦੇ ਕੱਪੜੇ ਸਿਲਾਈ ਕਰਨ ਨੂੰ ਦਿੱਤੇ ਹੋਏ ਨੇ ਆ ਜਾਂਦੇ ਨੇ ਫਿਰ ਇਹਦੇ ਕੱਪੜੇ ਨਵੇਂ ਇਨਸ਼ਾਅੱਲਾ ਦੋ ਤਿੰਨ ਸੂਟ ਜਿਹੜੇ ਹੈਗੇ ਨੇ ਇਹਦੇ ਆਉਣੇ ਨੇ ਇਨਸ਼ਾਅੱਲਾ ਲੇਕਿਨ ਉਹ ਵਾਲੇ ਜਿਹੜੇ ਸੂਟ ਹੈਗੇ ਮੇਰੇ ਖਿਆਲ ਦੇ ਵਿੱਚ ਨਾ ਲੇਟ ਹੋ ਜਾਣੇ ਨੇ 26 ਰੋਜ਼ ਇਹਨੂੰ 27 ਰੋਜ਼ ਇਹਨੂੰ ਸਾਨੂੰ ਮਿਲਣੇ ਨੇ ਜਿਹੜੇ ਸਿਲਾਈ ਕਰਨ ਨੂੰ ਦਿੱਤੇ ਹੋਏ ਨੇ ਔਰ ਸੋਚ ਰਿਹਾ ਕਿ ਬੱਚਿਆਂ ਨੂੰ ਰੈਡੀਮੇਡ ਜਿਹੜੇ ਸੂਟ ਹੈਗੇ ਨਾ ਉਹ ਵੀ ਇੱਕ ਇੱਕ ਦੋ ਦੋ ਸੂਟ ਜਿਹੜੇ ਹੈਗੇ ਨੇ ਲੈ ਕੇ ਦੇ ਦੇਈਏ ਬੇਗਮ ਸਾਹਿਬਾਂ ਨੂੰ ਜਿਹੜਾ ਹੈਗਾ ਨਾ ਇੱਕ ਅੱਧਾ ਅੱਛਾ ਜਿਹਾ ਸੂਟ ਮਹਿੰਗਾ ਵੀ ਲੈ ਕੇ ਦੇ ਦੇਈਏ ਮਤਲਬ ਕੋਈ 4-5 ਹਜ਼ਾਰ ਵਾਲਾ ਅਗਲੇ ਤਾਂ ਅਸੀਂ ਸਸਤੇ ਮਸਤੇ ਲਏ ਸੀ ਲੇਕਿਨ ਚਲੋ ਹੁਣ ਇੱਕ ਮਹਿੰਗਾ ਸੂਟ ਵੀ ਬੇਗਮ ਸਾਹਿਬਾਂ ਦਾ ਹੋ ਜਾਣਾ ਚਾਹੀਦਾ ਕੀ ਗੱਲ ਹੈ ਮੈਨੂੰ ਨਾ ਲੱਗ ਰਿਹਾ ਅਬਦੁਲ ਹਾਦੀ ਨਾ ਗਰਮ ਗਰਮ ਲੱਗਦਾ ਇਹਨੂੰ ਨਾ ਬੁਖਾਰ ਹੋਇਆ ਖੜਾ ਸ਼ੱਕ ਪੈਂਦਾ ਬੁਖਾਰ ਤਾਂ ਨਹੀਂ ਹੋਇਆ ਖੜਾ ਤੈਨੂੰ ਹੈਂ ਕੋਈ ਨਹੀਂ ਮੱਛਲੀਆਂ ਦਾ ਪਾਣੀ ਵੀ ਅੱਜ ਚੇਂਜ ਕਰੀਏ ਬਹੁਤ ਜ਼ਿਆਦਾ ਪੀਲਾ ਹੋਇਆ ਪਿਆ ਲੇਕਿਨ ਇੰਨੇ ਪਾਣੀ ਖਰਾਬ ਹੋ ਜਾਏ ਮਸਲਾ ਕੋਈ ਨਹੀਂ ਲੇਕਿਨ ਖੂਬਸੂਰਤ ਲੱਗਦਾ ਫਿਰ ਪਾਣੀ ਨਵਾਂ ਨਵਾਂ ਹੋਵੇ ਨਾ ਅਤੇ ਲੇਕਿਨ ਅੱਜ ਇਹਨਾਂ ਦਾ ਪਾਣੀ ਵੀ ਚੇਂਜ ਕਰਨੇ ਅੱਜ ਇਹਨਾਂ ਦੀ ਲੈ ਕੇ ਆਉਂਦੀ ਆ ਭਾਈ ਸਾਹਿਬ ਨਵੀਂ ਇਹਨੂੰ ਕੀ ਕਹਿੰਦੇ ਨੇ ਖਾਣ ਪੀਣ ਵਾਲਾ ਜਿਹੜਾ ਹੈਗਾ ਨਾ ਪਹਿਲੇ ਵਾਲਾ ਪੈਕਟ ਮੁੱਕ ਗਿਆ ਸੀ ਖਾਣਾ ਇਹਨਾਂ ਦਾ ਨਵਾਂ ਲੈ ਕੇ ਆਉਂਦਾ ਅਬਦੁਲ ਆਦੀ ਮੇਰੇ ਕੋਲ ਕੋਲ ਹੈ ਕੱਪੜੇ ਸਾਰੇ ਖਰਾਬ ਹੋ ਗਏ ਨਾ ਰੋਜ਼ਾ ਅਫਤਾਰ ਹੋ ਗਿਆ ਸੀ ਬੇਗਮ ਸਾਹਿਬਾਂ ਅੱਜ ਤੇ ਨਾ ਮਾਸ਼ਾਅੱਲਾ ਦਾਵਤ ਚੈੱਕ ਕਰੋ ਚਨਿਆਂ ਦਾ ਪੁਲਾਵ ਹੈ ਨਾ ਚਨੇ ਤੇ ਚਿਕਨ ਵੀ ਨਾਲ ਹੀ ਚਿਕਨ ਵੀ ਗੋਸ਼ਤ ਹਾਂਜੀ ਆ ਤੇਰੇ ਘਰ ਨਾਲ ਪੁਦੀਨੇ ਵਾਲੀ ਚਟਣੀ ਪੁਦੀਨੇ ਵਾਲੀ ਚਟਣੀ ਬਣਾਈ ਹੋਈ ਸੀ ਅਸੀਂ ਹੁਣ ਬਣਾਈ ਕਿ ਪਹਿਲੇ ਦੀ ਨਹੀਂ ਹੁਣ ਤਾਜ਼ੀ ਬਣਾਈ ਬਸ ਕਰ ਦੇ ਲੈਬਾ ਦੇ ਕੰਮ ਚੈੱਕ ਕਰਦੇ ਨੇ ਕਿਤਨ ਚਾਗੋ ਸਾਰੀ ਚਟਣੀ ਸਾਰੀ ਖਾ ਗਈ ਵਿੱਚ ਪਲੇਟ ਲਈ ਕੋਲੀ ਦੀ ਕੋਲੀ ਮੈਂ ਅੱਗੇ ਦੇਖ ਰਿਹਾ ਸੀ ਮੈਂ ਦਿਖਾਉਣ ਲੱਗਿਆ ਸੀ ਤਾਂ ਮੈਂ ਦਿਖਾਵਾਂ ਸਾਰੀ ਦੀ ਸਾਰੀ ਜਿਹੜੀ ਚਟਣੀ ਸੀ ਨਾ ਸਾਰੀ ਚ ਪਾ ਕੇ ਵਿੱਚ ਬੈ ਗਈ ਚੰਗੇ ਲੱਗਦੇ ਨੇ ਇਸ ਤਰ੍ਹਾਂ ਚਾਵਲਾਂ ਦੀ ਬਹੁਤ ਸ਼ੌਕੀਨ ਹੈ ਰੋਟੀ ਨਾਲ ਤੇ ਸਿਰਫ ਚਾਵਲ ਦੀ ਚਾਵਲ ਬੜਾ ਸ਼ੌਕ ਨਾਲ ਲੈ ਬਸ ਸਾਡੇ ਸਾਰੇ ਖਾਂਦੀ ਮੈਂ ਵੀ ਬੜੇ ਸ਼ੌਕ ਨਾਲ ਖਾਂਦਾ ਮੈਂ ਤੇ ਅੰਦਰ ਆ ਗਿਆ ਥੋੜੇ ਜਿਹੇ ਚਾਵਲ ਚੂਵਲ ਖਾਏ ਨੇ ਬੇਗਮ ਸਾਹਿਬ ਨੇ ਕਿਹਾ ਥੋੜਾ ਠਹਿਰ ਕੇ ਖਾਵਾਂਗਾ ਲੱਤਾਂ ਹੀ ਦਰਦ ਕਰਦੀਆਂ ਸਹੀ ਦੱਸੋ ਔਰ ਮੈਂ ਅੱਜ ਹੈਰਾਨ ਹਾਂ ਮੈਂ ਤਾਂ ਸੋਚੀ ਜਾਂਦਾ ਸੀ ਕਿ ਬੱਚਿਆਂ ਸਵਾਰ ਸੀ ਨਾ ਬੱਚਿਆਂ ਨੂੰ ਸਕੂਲ ਜਾਣਾ ਸੀ ਲੇਕਿਨ ਸਕੂਲ ਕੋਈ ਨਹੀਂ ਗਿਆ ਬੱਚਿਆਂ ਨੇ ਕਿਹਾ ਸਾਨੂੰ ਛੁੱਟੀ ਮੈਨੂੰ ਪਤਾ ਸੀ ਕਿ ਕਿਸ ਪਤਾ ਨਹੀਂ ਕਿਸ ਚੀਜ਼ ਛੁੱਟੀ ਹੁਣ ਮੈਂ ਵਟਸਐਪ ਖੋਲਿਆ ਤਾਂ ਸਕੂਲ ਦਾ ਨਾ ਮੈਸੇਜ ਦੇਖਿਆ ਕਿ ਛੁੱਟੀ ਕੀ ਸ਼ਾਇਦ ਬੱਚਿਆਂ ਨੂੰ ਹੋਈ ਆ ਭਾਅ ਜੀ ਛੁੱਟੀ ਹੋਈ ਹੈ ਜੀ ਮੇਲਾ ਲੱਗਿਆ ਹੋਇਆ ਸੀ ਕੰਬੀਰ ਵਾਲੇ ਦਾ ਸਾਹੀਵਾਲ ਵਾਲੇ ਮੇਲਾ ਲੱਗਿਆ ਹੋਇਆ ਇੱਕ ਮੇਲੇ ਦੀ ਛੁੱਟੀ ਕਰ ਦਿੱਤੀ ਹੈ ਸਕੂਲ ਵਾਲਿਆਂ ਨੇ ਮੈਂ ਉਹਨਾਂ ਤੋਂ ਹੈਰਾਨ ਆ ਵੈਸੇ ਉਹਨਾਂ ਤੋਂ ਪੁੱਛਣਾ ਚਾਹੀਦਾ ਮੇਲਾ ਲੱਗਿਆ ਮੇਲੇ ਦੀ ਕਦ ਛੁੱਟੀ ਜਿਹਦੀ ਦਿਲ ਕਰੇਗਾ ਮੇਲੇ 'ਤੇ ਜਾਵੇਗਾ ਜਿਹਦੀ ਦਿਲ ਕਰੇਗਾ ਨਹੀਂ ਜਾਵੇਗੀ ਮੇਲੇ ਦੀ ਛੁੱਟੀ ਨਹੀਂ ਹੋਣੀ ਚਾਹੀਦੀ ਚਲੋ ਕੋਈ 14 ਅਗਸਤ ਦੀ ਛੁੱਟੀ ਵੈਸੇ ਵੀ ਸਾਡੇ ਜਿਹੜੇ ਬੱਚੇ ਪਹਿਲੇ ਵੀ ਦੋ ਛੁੱਟੀਆਂ ਹਫ਼ਤੇ ਵਿੱਚ ਆਉਂਦੀਆਂ ਨੇ ਇਤਵਾਰ ਦੀ ਵੀ ਹਫ਼ਤੇ ਦੀ ਵੀ ਇਤਵਾਰ ਦੀ ਦੋ ਛੁੱਟੀਆਂ ਹੁੰਦੀਆਂ ਨੇ ਅਤੇ ਉਹ ਦੋ 3-4 ਦਿਨ ਘਰ ਰਹਿੰਦੇ ਨੇ ਹਫ਼ਤੇ ਦੇ ਵਿੱਚ ਨੂੰ ਉਹ ਜਿਹੜਾ ਪੜ੍ਹਿਆ ਹੁੰਦਾ ਨਾ ਉਹ ਵੀ ਜਿਹੜਾ ਹੈਗਾ ਨਾ ਬੱਚੇ ਭੁੱਲ ਜਾਂਦੇ ਨੇ ਇਸ ਕਰਕੇ ਮੈਂ ਕਹਿ ਰਿਹਾ ਸੀ ਅਤੇ ਬਾਕੀ ਚਲੋ ਜੀ ਇੱਕ ਛੁੱਟੀ ਹੋ ਗਈ ਤਾਂ ਕੀ ਬਣਦਾ ਇੱਕ ਛੁੱਟੀ ਨਾਲ ਕੁੱਤਾ ਜਿਹੜਾ ਹੈਗਾ ਨਾ ਚੱਕਰੀਆਂ ਲਾਉਂਦਾ ਫਿਰਦਾ ਵੇਖੋ ਦਰਵਾਜ਼ੇ ਦੇ ਕੋਲ
हाल असं बैठे हाँ टेंशन ना लै पता नहीं है कि यह भी एक दिन ना कोई ना कोई सा नुकसान जरूर करेगा है मैं भी उन्हें नहीं छिकता मारदा फिलहाल कोई काम नहीं कराना बिजी है गया सी। पर उठिए चल मेरी सीट तो उठ चल जाके सो लड़ा डिग खेलता खेलता पहुंच सा मैं तो सोचा से सारे दी चाय पकू है बेगम साहबा बोलदी नहीं पई बेगम साहबा कह रही कि मेरे पैसे किथे ने मैं तो सोचा भूल जावेगी काफी सारे कराने पे हुए ने लेकिन हुण ईद तो बाद ही जिहड़ा काम करवावांगे क्योंकि हुण ईद दीआं तैयारियां वैरियां करनीआं ने तंदूर भी असीं लाना है तंदूर जिहड़ा हुण बणिआ पिआ ते हुण साडे कोल लाण दा टाइम नहीं पड़ रिहा नहीं तो हूं तक तो जो साढ़े नाल होर हों तो उन्हें ला के कदों रोटी पका के बैठा होते साडा जो तंदूर ही लग रहा हूँ असं डिसाइड वैसे कर लिया कि इस जगह तो लगेगा जिते रंग डब्बा पिया ना उरला पोर्शन वैसे तोड़ देंगे इतने करके लावे अज तीन तारे नज़र आ रहे हैं अब बारिश रात को नहीं होगी चाय वगैरह पी के सारे चले गए जी उधर असी और बेगम साहबान जोड़ा है ना दे पैसे वाहवा सारे और इनकी भी असि करनी है शॉपिंग तू भी लेने ने पैसे अच्छा जुतियां लैनी ने मैं तो सोचता पे की सदे ने कपड़े लवांगे ते तू जुतियां पासे चलो बारह जुतियां भी आ जावणगियां ते कपड़े भी आ जावणगे क्यों बई तू नसन दी तैयारियां च आ दे ਇਹ ਹੁਣ ਟੁਰਨ ਲੱਗ ਗਿਆ ਤੇ ਹੁਣ ਨਾ ਇਹ ਸਾਡੇ ਹੱਥੀ ਨਹੀਂ ਆਉਂਦਾ ਜੁੱਤੀ ਵੀ ਪਾਉਂਦਾ ਪਿਆ ਉਹ ਦੇਖੋ ਅੱਛਾ ਇਹਦੇ ਵਾਸਤੇ ਆਪਾਂ ਜੁੱਤੀ ਕਾਹੀ ਨਹੀਂ ਇੱਕ ਜੁੱਤੀ ਲਈ ਉਹ ਇਹ ਕੰਮ ਚੈੱਕ ਕਰੀ ਕੰਮ ਚੈੱਕ ਕਰੀ ਇਹਦੇ ਕੰਮ ਚੈੱਕ ਕਰੀ ਇਹ ਜੁੱਤੀ ਇਕੱਠੀ ਕਰਦਾ ਪਿਆ ਪੂਰੀ ਹੈਗੀ ਇਹ ਆ ਟੁਰਨੀ ਆਉਂਦੀਆਂ ਤੁਸੀਂ ਚੈੱਕ ਕਰੋ ਔਰ ਇਹ ਹੈ ਜੀ ਬੇਗਮ ਸਾਹਿਬਾਂ ਦੇ ਪੈਸੇ ਇਹ ਹੈਗੇ ਕਿੰਨੇ ਤੁਸੀਂ ਗਿਣਤੀ ਕਰ ਲਓ ਜਿੰਨੇ ਵੀ ਇਹ ਸਾਰੇ ਨੋਟ ਜਿਹੜੇ ਹੈਗੇ ਨਾ 500 ਹੈ ਸਾਰੇ ਦੇ ਸਾਰੇ ਬੱਚੇ ਵੇਂਦੇ ਪੈਣੇ ਤੁਹਾਨੂੰ ਨਹੀਂ ਦਿੱਤੇ ਇਹਦੀ ਹਟ ਕੇ ਵਾਪਸ ਇਹਦੀ ਖਰੀਦ ਕੇ ਤੁਹਾਨੂੰ ਮਿਲਣੇ ਨੇ कपड़े इन्होंने रेडीमेड सूट इन्होंने एक एक लै देंगे दो दो दूसरे ने हाँ हाँ। एक एक रेडीमेड हो जाएगा तीन तीन इन्होंने जेड़े सूट हो जाने मुक दे हाँ, को सही है ना ठीक हो चल लै कोले रखना मैं तेन पता क्यों देता पे हालांकि मेरे को क्योंकि मेरे को जेड़े है ना लग जाने ने तो फिर मसला इस गल का होंगे कि मैं शहर च जाके मैं पैसे लैके आने पाते हैं तो फिर वो काफ़ी ज्यादा जेड़ा है ना मसला बन जाता है ਤੰਮੀ ਆ ਪਰਸੋਂ ਜਦੋਂ ਟਾਈਮ ਲੱਗਿਆ ਨਾ ਫਿਰ ਜਾ ਕੇ ਹਾਂ ਜੀ ਇੱਕ ਮਸਲਾ ਹੋਰ ਹੀ ਹੈ ਸਵੇਰ ਬੱਚੇ ਸਕੂਲ ਜਾਣਾ ਫੀਸ ਵੋਚਰ ਹੀ ਆ ਬਣੇ ਕੋ ਪੈਸੇ ਵੀ ਲੱਗ ਨਹੀਂ ਹਾਂ ਫੀਸ ਸਵੇਰ ਕੋ ਨਹੀਂ ਹੈ ਹੁਣ ਸਵੇਰ ਬੱਚਿਆਂ ਤੇ ਸਕੂਲ ਜਾਣਾ ਹੀ ਹੈ ਨਾ ਸਵੇਰ ਜਾਵਣ ਪਰਸੋਂ ਦੇ ਦੇਵਾਂਗੇ ਉਸ ਤੋਂ ਪਹਿਲੇ ਦਿਨ ਦੇ ਦੇਵਾਂਗੇ ਕੋਈ ਨਹੀਂ ਮਸਲਾ ਹਾਂ ਨਹੀਂ ਉਹ ਦੇ ਦੇਵਾਂਗੇ ਬਾਅਦ ਵਿੱਚ ਮੇਰੇ ਕੱਪੜੇ ਤੁਹਾਨੂੰ ਚੇਂਜ ਨਜ਼ਰ ਆ ਰਹੇ ਹੋਵਣਗੇ ਉਹਦੀ ਵਜ੍ਹਾ ਜਿਹੜੀ ਹੈਗੀ ਨਾ ਉਹਦੀ ਵਜ੍ਹਾ ਹੈ ਲੇਕਿਨ ਵਜ੍ਹਾ ਤੁਹਾਨੂੰ ਦੱਸੂ ਨਹੀਂ ਹੈ ਬੜੀ ਜਿਹੜੇ ਹੈਗੇ ਨਾ ਮੇਰੇ ਨਾਲ ਨਾ ਬੜਾ ਇਹ ਤਾਂ ਹੈਰਤ ਅੰਗੇਜ਼ ਜਿਹੜਾ ਹੈਗਾ ਨਾ ਵਾਕਿਆ ਹੋ ਗਿਆ ਹੁਣ ਮੈਂ ਤੁਹਾਨੂੰ ਕੀ ਦੱਸਾਂ ਤਾਂ ਕੀ ਨਾ ਦੱਸਾਂ ਬਾਹਰ ਮੈਂ ਨਾ ਗਾਰਡਨ ਦੇ ਵਿੱਚ ਪਾਣੀ ਵਗੈਰਾ ਤਰੋਕ ਰਿਹਾ ਸੀ ਅਤੇ ਫਿਰ ਉੱਥੇ ਜਿਹੜਾ ਹੈਗਾ ਨਾ ਮੇਰੇ ਨਾਲ ਉਹ ਚਾਲਾ ਹੋਇਆ ਨਾ ਕਿ ਮੈਨੂੰ ਜਿਹੜਾ ਹੈਗਾ ਨਾ ਕੱਪੜੇ ਚੇਂਜ ਕਰਨੇ ਪੈ ਗਏ ਨੇ ਬਾਕੀ ਵਲਾਗ ਵੀ ਕਰਦੇ ਹਾਂ ਜੀ ਅੱਜ ਦਾ ਖਤਮ ਇਨਸ਼ਾਅੱਲਾ ਕੱਲ੍ਹ ਹੁੰਦੀ ਹੈ ਜੀ ਮੁਲਾਕਾਤ ਅੱਜ ਨਾ ਕਾਫੀ ਸਮਝ ਲਓ ਕਿ ਨਾ ਮੈਂ ਥੱਕ ਚੁੱਕਿਆ ਇਸੇ ਕਰਕੇ ਨਾ ਵਲਾਗ ਮੈਂ ਅੱਜ ਸਾਰਾ ਦਿਨ ਜਿਹੜਾ ਨਾ ਸਫ਼ਰ 'ਚ ਗੁਜ਼ਰਿਆ ਅਤੇ ਵਲਾਗ ਬਣਾਇਆ ਵੀ ਕੋਈ ਨਹੀਂ ਕੱਲ੍ਹ ਵੀ छोटा जहा वलाग से और काफ़ी सारे कमेंट से नवाज भाई तुम अज ना काफ़ी छोटा वलाग अपलोड किया इनशाला वलाग आवे अगे रोज़ों तो बाद फिर बंदे च हिम्मत होंगी है कोई टेंशन परेशानी नहीं होती इनशाला वलाग भी 22-23 मिनट तक करा अगे चल के लेकिन हूँ इन्ना ही चलेगा रोज़ों के दिनों तक लाइट बाल दी हाँ जी अलहमदुल्ला बेगम साहबान ना उन्हें कहा मैं थोड़ी बहुत माड़ी मोटी सफाई कर दी क्योंकि हाले ना समान वगैरह से जोड़िया कोई नहीं आंधी वगैरह आई सी ना
ਤੇ ਬਾਰਿਸ਼ ਵਗੈਰਾ ਸੀ ਲੇਕਿਨ ਲੜ ਵਗੈਰਾ ਉਵੇਂ ਹੀ ਪਏ ਹੋਏ ਨੇ। ਈਦ ਵੀ ਆਈ ਖੜੀ ਆ, ਸਫਾਈ ਵਗੈਰਾ ਜਿਹੜੇ ਨੇ ਸਾਨੂੰ ਥੱਲੇ ਬੈਕ ਸਾਈਡ ਥੋੜ੍ਹੀ ਬਹੁਤੀ ਰਹਿੰਦੀ ਆ, ਥੋੜ੍ਹੀ ਬਹੁਤੀ ਇੱਕੜੇ ਦਿਨ ਤੁਸੀਂ ਦੇਖਿਆ ਹੋਣਾ ਅਸੀਂ ਕਰ ਦਿੱਤੀ ਆ ਕੱਲ੍ਹ, ਔਰ ਬਾਕੀ ਥੋੜ੍ਹੀ ਬਹੁਤੀ ਜਿਹੜੀ ਰਹਿੰਦੀ ਆ ਇਨਸ਼ਾਅੱਲਾ ਉਹ ਵੀ ਈਦ ਤੋਂ ਪਹਿਲਾਂ ਨਾ ਸਾਰਾ ਮੈਂ ਤੁਹਾਨੂੰ ਕਰਨਾ ਸੋਹਣਾ ਜਿਹੜਾ ਹੈਗਾ ਨਾ ਕਰਾਂਗੇ ਜ਼ਬਰਦਸਤ। ਵਾਈਫਾਈ ਲਾਉਣ ਦੇ ਬਾਵਜੂਦ ਫਿਰ ਵੀ ਮੈਨੂੰ ਜਿਹੜਾ ਹੈਗਾ ਨਾ ਮਜਬੂਰਨ ਉੱਥੇ ਛੱਤ 'ਤੇ ਬਹਿਣਾ ਪੈਂਦਾ, ਜੋ ਮਰਜ਼ੀ ਹੋ ਜਾਵੇ। ਬਹੁਤ ਹੀ ਸਮਝ ਲਓ ਕਿ ਨਾ ਇਹ ਪਤਾ ਨਹੀਂ ਕਦੋਂ ਸਾਡਾ ਇੰਟਰਨੈੱਟ ਵਾਲਾ ਜਿਹੜਾ ਹੈਗਾ ਨਾ ਮਸਲਾ ਹੱਲ ਹੋਵੇਗਾ, ਕਦੋਂ ਹੋਵੇਗਾ। ਇੱਥੋਂ ਤਕਰੀਬਨ ਮੇਰੇ ਖਿਆਲ ਕੋਈ 3-4 ਕਿਲੋਮੀਟਰ ਦੂਰ ਲੱਗਿਆ ਹੋਇਆ, ਤੇ 3-4 ਕਿਲੋਮੀਟਰ ਤੋਂ ਤਕਰੀਬਨ ਸਫ਼ਰ ਹੈ, ਠੀਕ ਆ ਸ਼ਹਿਰ। ਉੱਥੋਂ ਸਿਗਨਲ ਆਉਂਦੇ ਨੇ ਜਿਹਦੇ ਨਾਲ ਜਿਹੜਾ ਵਲਾਗ ਵਗੈਰਾ ਅਪਲੋਡ ਹੁੰਦਾ, ਇੰਨਾ ਮੁਸ਼ਕਿਲ ਹੁੰਦਾ ਹੈ ਨਾ ਜਿੰਦਾ ਹੱਦ 'ਤੇ ਹਿਸਾਬ ਹੀ ਕੋਈ ਨਹੀਂ।